बिस्मिल्लाहिर्रहमानिर्रहीम, अस्सलाम वालेकुम मोजज़ नाज़रीन। उम्मीद करता हूँ कि खैरियत से होंगे। अल्हम्दुलिल्लाह, मैं भी बिल्कुल ठीक ठाक हूँ। अल्लाह ताला का बड़ा एहसान है और बहुत शुक्रिया, थैंक यू जी। जितने भी दोस्त अहबाब जो हैं वो अपने कमेंट्स में मोहब्बत का इजहार कर रहे हैं और जितने लोग जो वो देख रहे हैं और खास तौर पर सनी भाई की स्टोरी में बहुत ज्यादा दिलचस्पी ले रहे हैं, सबका शुक्रिया। और कमेंट यार सबके ना दरअसल पढ़ नहीं सकते, पढ़ता तो हूँ लेकिन जवाब जो है ना वो हम नहीं दे सकते क्योंकि काम पे जाना होता है और सनी ने भी सोना होता है। क्यों जी? सोना ही तो काम है। काम है तो जनाब, अस्सलाम वालेकुम। वालेकुम सलाम। थोड़ा जगह हो जाओ, लड़े हो जी सारे। बाकी चले, अल्लाह खैर करे जी। हम शुरू करते हैं जी। तो सनी भाई अस्सलाम वालेकुम। वालेकुम सलाम, क्या हाल है? ठीक ठाक है। तबीयत सेहत कैसी है? आपका शुक्र है। तो जनाब वेलकम आपको आपके एक नए और एपिसोड में के जिसमें आपने अपने स्टोरी का आगाज किया हुआ था लास्ट टाइम पे। अच्छा जी, लास्ट टाइम जो है वो हम पहुंच गए थे। सनी भाई आप कहाँ पे पहुंच गए थे जी? बम चौकी। बम चौकी। अच्छा, ये कुछ लोग जो है वो कहते हैं कि बम चौकी, ये इसलिए इसको कहते हैं कि वहाँ पे जो है ना वो बम निकलते हैं। एक गाल सुन लो, मैंने कुर्सी पीछे लाने वीडियो स्टॉप कर रही हूँ ना, आगे आ रहा है कुर्सी मंडी का पीछे लाई हूँ स्टॉप कर। चल चल होते हैं और छड़ दे दो। जी तो लास्ट टाइम जो है वो सनी भाई पहुंच गए थे बम चौकी में। तो जनाब आज की एपिसोड जो है वो हम बम चौकी से आगे शुरू करते हैं जी। हाँ जी। तो जितने भी देखने वाले नाजरीन हैं तो वो चैनल को जरा सब्सक्राइब कर दें। हाँ, और वीडियो को लाइक कर दें, शेयर कर दें, बेल आइकन को जरूर प्रेस कर दें। तो मंडी वाला फिर हमारे साथ आ गया। अच्छा हमजा, लास्ट वीडियो में कोई भाई कह रहे थे कि हमजा भाई जो है वो स्टोरी में पूरी दिलचस्पी नहीं ले रहा था, तो आज आपने पूरी दिलचस्पी लेनी है। सही है। तो चले जी। अच्छा जी, आप बम चौकी पे पहुंच गए थे सर, उसके बाद तो ना गए ना बम चौकी तो चलो ना मार। टोपी नहीं ना पानी। चलो सही है, ठीक है। अच्छा जी सुने जी, अच्छा बम चौकी पे पहुंच गए तो ठीक हो गया, शुरू करें। मेहनत बाली जी बम चौकी तो उन्होंने उतारिया थोड़ा जा। अच्छा बम चौकी तो उतारिया तो उतो चार पांच घंटे उन्होंने पैदल सफर करवाया। अच्छा, उस तो बाद सफर कराने तो बाद अगे आ गए। उन्होंने तो बम चौकी ते डालियां ने बिठाया सी, बस दे विच बाया सी। नहीं नहीं, कार छोटियां कारा नी पहलियां 86 कारा जेडियां होंदियां सन। अच्छा, वो कार ते लियाए ने। अच्छा, उथे लिया के उन्होंने तार दिता, उथे उन्होंने कहा इथे बह जाओ ते उस तो बाद तुहानू आवांगे ते थोड़ी देर बाद। ਉਥੇ ਅਸੀਂ ਕਮ ਅਜ ਕਮ ਕੋਈ ਪੰਜ ਛੇ ਘੰਟੇ ਨਾ ਪਹਾੜੀ ਦੇ ਉੱਤੇ ਇੱਕ ਰਹੇ ਆ ਤੇ ਮਤਲਬ ਉੱਥੇ ਬੈਠੇ ਰਹੇ ਆ। ਰਾਤ ਨੂੰ ਸਰਦੀ ਹੋ ਗਈ, ਫਿਰ ਉਹਨਾਂ ਨੇ ਕਿਹਾ ਇੱਥੋਂ ਚੱਲੋ। ਫਿਰ ਡੈਂਕਰ ਆਇਆ, ਉਹ ਸਾਨੂੰ ਲੈ ਕੇ ਨਾ ਉਹਨੇ ਆਂਦਾ ਇੱਕ ਚੌਕੀ ਜਿਹੜੀ ਨਾ ਪੈਦਲ ਕ੍ਰਾਸ ਕਰਨੀ। ਅੱਛਾ, ਤੇ ਉਹ ਫਿਰ ਰਾਤ ਨੂੰ ਨਾ ਸ਼ੁਰੂ ਕਰਵਾ ਦਿੱਤਾ ਟੋਰਾ, ਤੇ ਟੁਰਦੇ ਟੁਰਦੇ ਚਾਰ ਪੰਜ ਘੰਟੇ ਗੁਜ਼ਰ ਗਏ ਨੇ। ਇੱਕ ਜਗ੍ਹਾ ਫਿਰ ਅੱਗੇ ਜਾ ਕੇ ਅੱਗੇ ਕਾਰ ਆ ਗਈ, ਉਹੀ 86 ਕਾਰਾਂ ਜਿਹਦੇ ਤੇ ਲਾਇਆ ਨਾ, ਉਹੀ ਫੇਰ ਆ ਗਈਆਂ। ਉਹ ਪਜਾਂਦੇ ਵੀ ਬੜੀਆਂ ਹੋਣੀਆਂ ਨੇ ਯਾਰ, ਬੜੀ ਪਜਾਂਦੇ ਜੇ। ਅੱਛਾ, ਉਹ ਉਹਨਾਂ ਨੇ ਉੱਥੋਂ ਚੁੱਕਿਆ ਤੇ ਇੱਕ ਹੋਰ ਜਗ੍ਹਾ ਤੇ ਕੋਈ ਥੋੜਾ ਘੰਟੇ ਦਾ ਸਫ਼ਰ ਕਰਵਾ ਕੇ ਨਾ ਉੱਥੇ ਜਾ ਕੇ ਫੇਰ ਲਾ ਦਿੱਤਾ। ਅੱਗੋਂ ਫੇਰ ਉਸ ਤਰ੍ਹਾਂ ਹੀ ਕਾਰ ਫੇਰ ਆ ਗਈ। ਇੰਝ ਨਾ ਉਹ ਬੜੀਆਂ ਮਤਲਬ ਕਾਰਾਂ ਚੇਂਜ ਕਰਵਾਉਂਦੇ ਨੇ। ਫੇਰ ਇੱਕ ਜਗ੍ਹਾ ਤੇ ਨਾ ਇੱਕ ਆਂਟੀ ਤੇ ਇੱਕ ਮਤਲਬ ਭਾਈ ਏ ਆਂਟਾ, ਫਿਰ ਇੱਕ ਆਂਟੀ ਆ ਗਈ। ਆਂਟੀ ਦਾ ਘਰ ਏ ਉੱਥੇ, ਮਤਲਬ ਦੋਵੇਂ ਮੀਆਂ ਬੀਵੀ ਉਹ ਕੰਮ ਕਰਦੇ ਨੇ, ਸਮਗਲਿੰਗ ਕਰਦੇ ਨੇ। ਆਪਣੇ ਜਾਂਦਿਆਂ ਸਾਰ ਬੈਠਾ ਕਿ ਮੈਂ ਜਗ੍ਹਾ ਮੱਲ ਲਵਾਂ, ਜਗ੍ਹਾ ਮੱਲਣ ਲੱਗਾ ਤੇ ਉੱਥੇ ਉਹਨਾਂ ਨੇ ਚਪੇੜਾਂ ਨਾਲ ਕੁੱਟਣ ਲੱਗ ਪਿਆ। ਤੇ ਵਿਚਾਰਾ ਉੱਥੇ ਉਹਨਾਂ ਆਂਟੀ ਜਿਹੜੀ ਨਾ ਬਹੁਤ ਅੱਛੀ ਸੀ, ਉਹਨੇ ਸਾਨੂੰ ਖਾਣਾ ਸ਼ਾਣਾ ਦਿੱਤਾ ਤੇ ਉਹ ਆਪਣੇ ਮਤਲਬ ਬੰਦੇ ਨੂੰ ਵੀ ਆਂਦੀ ਸੀ ਕਿ ਨਾ ਇਹ ਮਾਰਨਾ, ਸਾਡੇ ਵੀ ਬੱਚਿਆਂ ਵਰਗੇ ਨੇ, ਤੁਹਾਨੂੰ ਹੁਣ ਤੁਹਾਨੂੰ ਵੀ ਬਹੁਤ ਆਉਂਦੀ ਖਾਣੇ ਦੀ, ਮੈਂ ਖਾਣੇ ਦਾ ਨਾਂ ਲਿਆ ਤੇ ਉਹ ਨਾ। ਅੱਛਾ, ਖੈਰ ਉਹਨੂੰ ਲੈ ਗਈ। ਫਿਰ ਅਸੀਂ ਉੱਥੇ ਰਾਤ ਰਹੇ ਆ, ਰਾਤ ਨੂੰ ਫਿਰ ਉੱਥੇ ਇੱਕ ਹੋਰ ਇੱਕ ਤੇ
ਮੁੰਡੇ ਚੋਰੀ ਕਰਦੇ ਨਾ, ਅਸੀਂ ਸੁੱਤੇ ਆ ਤੇ ਰਾਤ ਨੂੰ ਉਹਨਾਂ ਨੇ ਮੋਬਾਈਲ ਚੁੱਕ ਲਏ ਨੇ ਮੁੰਡਿਆਂ ਦੇ ਮੋਬਾਈਲ, ਉਹ ਬੰਦੇ ਨੇ ਜਿਹੜਾ ਉਹ ਆਂਟੀ ਦਾ ਬੰਦਾ ਸੀ ਉਹਨਾਂ ਨੇ ਸਾਰੇ ਮੋਬਾਈਲ ਚੁੱਕ ਲਏ ਨੇ। ਅੱਛਾ, ਤੇ ਉਸ ਤੋਂ ਬਾਅਦ ਫਿਰ ਸਾਨੂੰ ਉਹਨਾਂ ਨੇ ਸੁਬਹ ਨੂੰ ਅੱਗੋਂ ਫਿਰ ਗੱਡੀਆਂ ਤੇ ਲੋਡ ਕੀਤਾ। ਅੱਛਾ, ਤੇ ਅੱਗੇ ਲੈ ਗਿਆ, ਅੱਗੇ ਜਾ ਕੇ ਫਿਰ ਉਹਨਾਂ ਮਤਲਬ ਤਹਿਰਾਨ ਸ਼ਹਿਰ ਆ ਗਿਆ, ਲੋਡ ਕਰਕੇ ਆ ਗਿਆ ਤਹਿਰਾਨ ਸ਼ਹਿਰ ਜਾ ਕੇ ਉੱਥੇ ਉਹਨਾਂ ਲਾ ਦਿੱਤਾ। ਰਸਤੇ ਦੇ ਵਿੱਚ ਉਹਨਾਂ ਨੇ ਕੋਈ ਉਹ ਜਗ੍ਹਾ ਨੀ ਆਈ ਜਿੱਥੇ ਨਾ ਤੁਹਾਨੂੰ ਤੁੰਮਣ ਦਿੱਤੇ ਹੋਣ ਜਾਂ ਗੱਡੀਆਂ ਚ ਚੇਂਜ ਕੀਤਾ? ਤੁੰਮਣ ਅਸੀਂ ਪਹਿਲੇ ਲਈ ਲਿਆ ਸਨ, ਤੁੰਮਣ ਮਾਸ਼ਕਲ ਤੋਂ ਜਦੋਂ ਲੰਘੇ ਆ ਨਾ ਉੱਥੇ ਅਸੀਂ ਤੁੰਮਣ ਲਈ ਲਏ ਸਨ। ਤੇ ਮਤਲਬ ਸਾਨੂੰ ਅੱਗੇ ਵੀ ਦੱਸਿਆ ਸੀ, ਜਿਹੜੇ ਕੋਈ ਯਾਰ ਦੋਸਤ ਆਏ ਸਨ ਨਾ ਉਹਨਾਂ ਦੱਸਿਆ ਸੀ ਕਿ ਤੁੰਮਣ ਉੱਥੋਂ ਰਸਤੇ ਚੋਂ ਮਿਲਣਗੇ, ਉੱਥੋਂ ਲੈ ਲਿਆ ਜੀ। ਅਸੀਂ ਫਿਰ ਉੱਥੋਂ ਹੀ ਲੈ ਲਏ, ਕੋਈ 10-10 ਹਜ਼ਾਰ ਦੇ ਉਹ ਵਾਧੂ ਆ ਜਾਂਦੇ ਨੇ। ਤੇ ਉਹ ਸੀ ਉੱਥੋਂ 10-10 ਹਜ਼ਾਰ ਪਾਕਿਸਤਾਨੀ ਦੇ ਤੁੰਮਣ ਲਈ? ਹਾਂ, ਇੰਨੇ ਕਿਤੇ ਬੜੇ, ਇਸ ਤੋਂ ਵੀ ਜ਼ਿਆਦਾ। ਅੱਛਾ, ਤੇ ਉਹ ਤਹਿਰਾਨ ਸ਼ਹਿਰ ਜਾ ਕੇ ਉੱਥੇ ਇੱਕ ਨਾ ਜਿਵੇਂ ਹਵੇਲੀ ਟਾਈਪ ਨੀ ਹੁੰਦੀ, ਡੰਗਰਾਂ ਵਾਲੇ ਵਾੜੇ ਹੁੰਦੇ ਨੇ, ਇਸ ਤਰ੍ਹਾਂ ਉਹਦੇ ਵਿੱਚ ਜਾ ਕੇ ਉਹਨਾਂ ਨੇ ਲਾ ਦਿੱਤਾ। ਉਹਨਾਂ ਨੇ ਕਿਹਾ ਇੱਥੋਂ ਨਾ ਹੁਣ ਤੁਹਾਨੂੰ ਕੁਛ ਦੇਰ ਬਾਅਦ ਨਾ ਗੱਡੀ ਆਏਗੀ ਤੇ ਤੁਹਾਨੂੰ ਅੱਗੇ ਸ਼ਿਫਟ ਕਰਾਂਗੇ। ਅੱਛਾ, ਉੱਥੇ ਕੋਈ 2-3 ਘੰਟੇ ਗੁਜ਼ਰੇ ਨੇ ਤੇ ਏਜੰਟਾਂ ਦੀਆਂ ਕਾਲਾਂ ਆ ਗਈਆਂ ਨੇ, ਅਸੀਂ ਵੀ ਕਰਨ ਲੱਗ ਗਏ ਸਾਂ ਕਿ ਸਾਨੂੰ ਇੱਥੋਂ ਕੱਢੋ, ਉਹ ਜਗ੍ਹਾ ਹੀ ਅਜੀਬ ਜੀ ਸੀ। ਉੱਥੋਂ ਉਹਨਾਂ ਨੇ ਫਿਰ ਸਾਨੂੰ ਚੁੱਕਿਆ, ਫਿਰ ਏਜੰਟ ਨੇ ਨਾ, ਅਸੀਂ 2 ਮੁੰਡੇ ਸਾਂ ਆਪਣੇ ਏਜੰਟ ਦੇ, ਉਹ ਵੀ ਮੈਂ ਤੇ ਬਿਲਡਰ ਜੋਨ। ਅੱਛਾ, ਉਹਨਾਂ ਸਾਨੂੰ ਬਿਲਡਰ ਜੋਨ ਤੋਂ ਅੱਜ ਕੱਲ ਫਰਾਂਸ ਮੇ ਆਇਆ। ਹਾਂ, ਫਰਾਂਸ ਮਜ਼ੇ ਬਿਲਡਰ ਜੋਨ ਗੁੱਡ ਹੋ ਗਿਆ ਜੀ, ਆਪ ਮਾਸ਼ਾਅੱਲਾ ਫਰਾਂਸ ਪਹੁੰਚ ਗਏ ਆ, ਸਨੀ ਭਾਈ ਜਿਵੇਂ ਇਟਲੀ ਮੇ ਬੈਠੇ ਹੋਏ ਆ, ਤੋ ਚਲੇ ਬਹੁਤ ਅੱਛੀ ਬਾਤ ਆ। ਉਸ ਤੋਂ ਬਾਅਦ ਏਜੰਟ ਨੇ ਨਾ ਆਪਣੀ ਟੈਕਸੀ ਭੇਜੀ ਤੇ ਉਹਦੇ ਤੋਂ ਅਸੀਂ ਬੈਠੇ ਆ, ਤੇ ਕੋਈ 12 ਘੰਟੇ ਗੱਡੀ ਚੱਲੀ ਏ ਤੇ ਮਾਕੋ ਸ਼ਹਿਰ ਏ ਤਹਿਰਾਨ ਤੋਂ। ਸਾਰੀ ਰਾਤ ਗਾੜੀ ਚੱਲ ਗਈ? ਹਾਂ, ਸਾਰੀ ਰਾਤ ਨੀ, ਸੁਬਹਾ ਦਿਨ ਨੂੰ 11 ਵਜੇ ਸਾਨੂੰ ਉਹਨੇ ਲੋਡ ਕੀਤਾ। ਅੱਛਾ, ਤੇ ਤਕਰੀਬਨ ਰਾਤ ਨੂੰ ਜਾ ਕੇ ਉਹਨੇ ਸਾਨੂੰ ਉੱਥੇ ਲੈ ਆਪਣੀ ਜਿਹੜੀ ਜਦੋਂ ਮਤਲਬ ਬੰਦਾ ਪਹੁੰਚਦਾ ਤਹਿਰਾਨ ਮੇ, ਵਹਾਂ ਪੇ ਕਿਸੇ ਹੋਰ ਏਜੰਟ ਕੀ ਸੇਵ ਮੇ ਪਹੁੰਚਦਾ ਕਿ ਆਪਣੇ ਏਜੰਟ ਕੀ ਸੇਵ ਮੇ ਜਾਤਾ? ਮਤਲਬ ਇਸ ਤਰ੍ਹਾਂ ਹੀ ਹੈ ਕਿ ਜਿਵੇਂ ਹਰ ਜਗ੍ਹਾ ਤੇ ਚੇਂਜ ਹੁੰਦਾ ਜਾਣਾ, ਹਰ ਬੰਦੇ ਨੇ ਅੱਗੋਂ ਅਗਲੇ ਨੂੰ, ਜਿਵੇਂ ਅਸੀਂ ਇਸ ਤਰ੍ਹਾਂ ਹੀ ਜਾਣਦੇ ਸਾਂ, ਜਿਵੇਂ ਇੱਕ ਚੀਜ਼ ਸੇਲ ਹੁੰਦੀ ਅੱਗੇ ਅੱਗੇ ਜਾਂਦੀ। ਤੋ ਉਹ ਖਾਣਾ ਵੀ ਦੇਤੇ ਹੈ ਕਿਸੀ ਕੋ ਕਿ ਨਹੀਂ? ਕੋਈ ਦੇ ਦਿੰਦਾ, ਕੋਈ ਨਹੀਂ ਦਿੰਦਾ। ਆਪਕੇ ਏਜੰਟ ਨੇ ਦਿਆ ਤਾਂ ਆਪਕੋ ਖਾਣਾ? ਮਤਲਬ ਏਜੰਟ ਦੇ ਕੋਲ ਅਸੀਂ ਗਏ ਨੀ ਸਾਂ। ਅੱਛਾ, ਉਹ 12 ਘੰਟੇ ਗੱਡੀ ਚੱਲ ਕੇ ਫਿਰ ਏਜੰਟ ਕੋਲ ਲੈ ਕੇ ਗਏ ਨੇ, ਤੇ ਉਹਨੇ ਉੱਥੇ ਉਹਦੇ ਘਰ ਗਏ ਆ। ਉਹਨਾਂ ਦੇ ਘਰ ਮਤਲਬ ਉਹਦੀ ਅੰਮੀ ਸਨ ਜਾਂ ਕੋਈ 1-2 ਭਾਈ ਸੀ ਉਹਦਾ, ਤੇ ਉਹਨਾਂ ਨੇ ਸਾਨੂੰ ਘਰ ਰੱਖਿਆ ਰਾਤ। ਉਹਨਾਂ ਨੇ ਕਿਹਾ ਮਤਲਬ ਇੱਥੇ ਆਪਣਾ ਕੱਪੜੇ ਸ਼ਪੜੇ ਬਦਲ ਲਵੋ। ਉਹਨਾਂ ਸਾਨੂੰ ਕੱਪੜੇ ਵੀ ਲਿਆ ਕੇ ਦਿੱਤੇ ਨੇ, ਕੱਪੜੇ, ਜੁੱਤੀ, ਬੰਦ, ਸ਼ੂਜ਼, ਉਸ ਤੋਂ ਬਾਅਦ ਦਸਤਾਨੇ, ਜੋ ਵੀ ਜ਼ਰੂਰਤ ਹੈ ਸੀ ਉਹਨਾਂ ਸਾਨੂੰ ਉੱਥੇ। ਉਹਨਾਂ ਕਿਹਾ ਰਾਤ ਸੁਬਹਾ ਨੂੰ ਤੁਹਾਨੂੰ ਬਾਰਡਰ ਕ੍ਰਾਸ ਕਰਵਾਉਣਾ, ਤੇ ਤੁਸੀਂ ਹੁਣ ਜਿਹੜੀ ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਉਹ ਸਾਨੂੰ ਦੱਸ ਦੇਵੋ, ਉਹ ਲਿਆ ਦਿੰਦੇ। ਤੇ ਉਹਨਾਂ ਨੇ ਜਿਹੜੀ ਜ਼ਰੂਰਤ ਦੀ ਚੀਜ਼ ਸੀ ਉਹਨਾਂ ਸਾਨੂੰ ਉੱਥੋਂ ਲਿਆ ਦਿੱਤੀ। ਉੱਥੇ ਅਸੀਂ ਰਾਤ ਰਹੇ ਹਾਂ, ਫਰੈਸ਼ ਹੋਏ, ਨਹਾਤੇ ਨੁਹਾਤੇ ਹਾਂ, ਤੇ ਅੱਗੋਂ ਸੁਬਹਾ ਉਹਨਾਂ ਨੇ ਸਾਨੂੰ ਅਗਲੇ ਦਿਨ 11-12 ਵਜੇ ਫਿਰ ਉਹਨਾਂ ਨੇ ਗੱਡੀ ਤੇ ਆਪਣੀ ਟੈਕਸੀ ਤੇ ਬਿਠਾਇਆ, ਫਿਰ ਸਾਨੂੰ ਲੈ ਗਏ ਨੇ ਬਾਰਡਰ ਤੇ। ਬਾਰਡਰ ਏ ਖੂਈ ਬਾਰਡਰ, ਖੂਈ ਪਿੰਡ। ਹਾਂ, ਖੂਈ ਪਿੰਡ, ਉੱਥੇ ਜਾ ਕੇ ਉਹਨਾਂ ਨੇ ਲਾਇਆ। ਉਹਨਾਂ ਕਿਹਾ ਇੱਥੋਂ ਸੇਫ ਦੇ ਵਿੱਚ ਗਏ ਆ। ਉੱਥੇ ਅੱਗੇ ਹੀ ਮੁੰਡੇ ਜਿਹੜੇ ਨੇ, ਕੰਮ ਸੇ ਕੰਮ ਕੋਈ 150-200 ਅੱਗੇ ਵੀ ਮੁੰਡਾ ਸੀ, ਕੋਈ ਵਿੱਚ ਔਰਤਾਂ ਵੀ ਸਨ, ਅਫਗਾਨੀ, ਉਸ ਤੋਂ ਬਾਅਦ ਇਰਾਨੀ ਵੀ ਸਨ 1-2। ਤੇ ਉੱਥੇ ਜਾ ਕੇ ਉਤਰੇ ਹਾਂ ਅਸੀਂ। ਉਹਨਾਂ ਨੇ ਕਿਹਾ ਤੁਹਾਨੂੰ ਨਾ ਰਾਤ ਨੂੰ ਬਾਰਡਰ ਕ੍ਰਾਸ ਕਰਾਵਾਂਗੇ ਤਕਰੀਬਨ 1 ਵਜੇ ਨਾਲ। ਅਸੀਂ ਉੱਥੇ ਰਹੇ ਹਾਂ, ਰੋਟੀ ਉਹਨਾਂ ਨੇ ਵੀ ਦਿੱਤੇ ਨੇ, ਸੇਵੀਆਂ ਵਗੈਰਾ ਦਿੰਦੇ ਨੇ, ਕੋਈ ਖਾ ਲੈਂਦਾ ਕੋਈ ਨਹੀਂ ਸੀ, ਦਿਲ ਸਾਡਾ ਤੇ ਨਹੀਂ ਸੀ ਕਰਦਾ ਕੁਛ, ਅਸੀਂ ਅੱਗੇ ਵੀ ਰੱਜੇ ਸਨ। ਤੇ ਉਹਨਾਂ ਨੇ 1 ਵਜੇ ਉਹਨਾਂ ਕਿਹਾ ਤਿਆਰੀ ਕਰ ਲਓ, ਬੈਗ ਸ਼ੈਗ ਆਪਣੇ ਫੜ ਲਵੋ ਤੇ ਚੱਲੀਏ। ਉਹਨਾਂ ਦੱਸਿਆ ਕਿ ਬਰਫ਼ ਪਈ ਬਾਰਡਰ ਤੇ, ਬਰਫ਼ ਕੋਈ ਤਕਰੀਬਨ 3-3 ਫੁੱਟ ਬਰਫ਼ ਵੀ ਪਈ ਸੀ। ਤੇ ਅਸੀਂ ਆਪਣਾ ਸਾਰਾ ਕੁਛ ਫੜ ਲਿਆ ਤੇ 1 ਵਜ ਗਿਆ ਸੀ ਉਦੋਂ, 1 ਵਜੇ ਉਹਨਾਂ ਨੇ ਬਾਰਡਰ ਕ੍ਰਾਸ ਕਰਵਾਇਆ। ਅੱਛਾ, ਤੇ ਤੁਰਕੀ ਦਾ ਬਾਰਡਰ? ਹਾਂ, ਮਤਲਬ ਤੁਸੀਂ ਪਹਾੜ ਦੇ ਉੱਪਰ ਚੜ੍ਹ ਕੇ ਗਏ ਹੋ, ਕਿਸ ਤਰ੍ਹਾਂ ਤੁਸੀਂ ਬਾਰਡਰ ਤੱਕ ਪਹੁੰਚੇ, ਕਿਸ ਤਰ੍ਹਾਂ ਕ੍ਰਾਸ ਤੇ ਹੋ ਗਿਆ? ਕ੍ਰਾਸ ਨਹੀਂ ਨਾ ਅਜੇ,
ਮਤਲਬ ਬਾਰਡਰ ਤੱਕ ਇਸ ਨਾਲ ਲੈ ਗਏ ਨੇ ਗੱਡੀਆਂ ਤੇ ਖੋਤਿਆਂ ਤੇ ਬਿਠਾ ਕੇ ਘੋੜਿਆਂ ਤੇ ਬਿਠਾ ਕੇ ਬਾਰਡਰ ਤੋਂ 10 ਮਿੰਟ ਪਿੱਛੇ ਸੇਫ ਸੀ ਉਹਨਾਂ ਦੀ ਘਰ ਸੀ ਜਿੱਥੇ ਰੱਖਿਆ ਫਿਰ ਉਥੋਂ ਪੈਦਲ ਉਹਨਾਂ ਕੱਢਿਆ ਪੈਦਲ 10 ਮਿੰਟ ਦਾ ਸਫ਼ਰ ਸੀ ਇੰਜ ਉੱਤੇ ਚੜਾਈ ਚੜੀ ਹਾਂ ਚੜਾਈ ਚੜੀ ਸੀ ਤੇ ਬਰਫ਼ ਪਈ ਸੀ 20 ਮਿੰਟ ਲੱਗ ਜਾਂਦੇ ਹੋਣੇ ਬੜੇ ਵੀ ਲੱਗੇ ਹੋਏ ਅੱਛਾ ਤੇ ਉਸਮ ਕਫੀਅਤ ਕੀ ਸੀ ਦਿਲ ਕੀ ਕਰ ਰਿਹਾ ਸੀ ਪਹਿਲੀ ਪਹਿਲੀ ਦਫਾ ਅਸੀਂ ਬਾਰਡਰ ਕ੍ਰਾਸ ਕਰਨ ਲੱਗੇ ਸਾਂ ਨਹੀਂ ਮਤਲਬ ਜਿਸ ਤਰ੍ਹਾਂ ਤੁਸੀਂ ਬਰਫ਼ ਦੇ ਵਿੱਚ ਚੱਲ ਰਹੇ ਹੋ ਕਰਦੇ ਵਿੱਚ ਨਿਕਲੇ ਹੋ ਬਾਰਡਰ ਵੱਲ ਜਾ ਰਹੇ ਹੋ ਪਹਿਲਾ ਬਾਰਡਰ ਕ੍ਰਾਸ ਕਰ ਰਹੇ ਹੋ ਆ ਜੀ ਇਸ ਤਰ੍ਹਾਂ ਲੱਗਦਾ ਸੀ ਕਿ ਕੋਈ ਅਸੂਨੀ ਦਾ ਹੀ ਖਾਈਆਂ ਹੁੰਦੀਆਂ ਨੇ ਤੇ ਇਹ ਨਾ ਵੇ ਕਿਤੋਂ ਬਰਫ਼ ਉਹ ਜ਼ਿਆਦਾ ਹੋਵੇ ਖਾਈ ਹੋਵੇ ਤੇ ਪੈਰ ਰੱਖੀਏ ਤੇ ਇਹ ਨਾ ਵਿੱਚ ਹੀ ਰਹਿ ਜਾਈਏ ਤੇ ਉਦੋਂ ਨਾ ਦਿਲ ਵਿੱਚ ਡਰ ਵੀ ਸੀ ਤੇ ਇਹ ਵੀ ਮਤਲਬ ਸੋਚੀਦਾ ਕੋ ਨੀ ਅੱਲਾ ਬਿਹਤਰ ਹੀ ਕਰੇਗਾ ਜੋ ਵੀ ਹੋਏਗਾ ਤੇ ਮਤਲਬ ਨਿਕਲੇ ਆ ਅਸੀਂ ਤੇ ਪੈਰ ਆਪਣਾ ਨਾ ਬੜਾ ਸੰਭਾਲ ਸੰਭਾਲ ਕੇ ਅਸੀਂ ਰੱਖੀਏ ਰਸਤੇ ਬਣੇ ਸਾਨੂੰ ਬਰਫ਼ ਦੇ ਵਿੱਚ ਕੋਈ ਰਸਤਾ ਨੀ ਫਿਰ ਕਿਵੇਂ ਉੱਥੇ ਤੁਰ ਗਿਆ ਉਹਨਾਂ ਸਾਨੂੰ ਉਹ ਇੱਕ ਨਾ ਉਹਨਾਂ ਨੇ ਰਸਤਾ ਮਤਲਬ ਇਸ ਤਰ੍ਹਾਂ ਇਸ਼ਾਰਾ ਕੀਤਾ ਕਿ ਇਸ ਤਰ੍ਹਾਂ ਨੂੰ ਇੱਧਰ ਨਾ ਤੁਰ ਪਵੋ ਤੇ ਅਸੀਂ ਮਤਲਬ ਆਸਤਾ ਆਸਤਾ ਤੁਰਨ ਦੇ ਉਹਨਾਂ ਕਿ ਦੌੜਨਾ ਦੌੜ ਕੇ ਬਾਰਡਰ ਕ੍ਰਾਸ ਕਰਨਾ ਬਾਰਡਰ ਕੀ ਲੱਗਾ ਸੀ ਤਾਰ ਲੱਗੀ ਸੀ ਜਾਂ ਕੋਈ ਦੀਵਾਰ ਸੀ ਸਾਨੂੰ ਕੋਈ ਚੀਜ਼ ਨੀ ਉੱਥੇ ਨਜ਼ਰ ਆਈ ਪੰਜਾਬੀ ਨੇ ਤਾਰ ਲੱਗੀ ਹੁੰਦੀ ਹੈ ਸਾਨੂੰ ਵੈਸੇ ਕੁਛ ਨੀ ਨਜ਼ਰ ਆਇਆ ਤੇ ਉੱਥੇ ਗਏ ਹਾਂ ਤੇ ਮੈਨੂੰ ਬਿਲਡਰ ਜੋ ਕਹਿੰਦਾ ਕਿ ਪਿੱਛੇ ਨੀ ਰਹਿਣਾ ਅੱਗੇ ਨਿਕਲ ਕੇ ਰਹਿਣਾ ਪਿੱਛੇ ਰਹਿ ਜਾ ਤੈਨੂੰ ਪਤਾ ਕੋਈ ਮਤਲਬ ਨਾ ਕੋਈ ਪਿੱਛੇ ਫੜਨ ਜੋਗਾ ਤੇ ਬਰਫ਼ ਹੈ ਵੇ ਮੈਂ ਵੀ ਤੇਰੇ ਤੋਂ ਵਿਛੜ ਸਕਦਾ ਵਾਂ ਤੇ ਤੂੰ ਨਾ ਅੱਗੇ ਕੋਸ਼ਿਸ਼ ਕਰਨੀ ਕਿ ਅੱਗੇ ਰਹੀ ਮੈਂ ਕਿਹਾ ਚਲੋ ਠੀਕ ਹੈ ਕੋਸ਼ਿਸ਼ ਕਰਾਂਗੇ ਕਿ ਅੱਗੇ ਹੀ ਰਵਾਂ ਤੇ ਮੈਂ ਵੀ ਦੌੜ ਦੌੜ ਕੇ ਮੈਂ ਅੱਗੇ ਹੀ ਰਿਹਾ ਮੈਂ ਤੇ ਬਿਲਡਰ ਜੋਨ ਤੇ ਇੱਕ ਸਾਡੇ ਨਾਲ ਇਰਾਨੀ ਸੀ ਹੋਰ ਇਰਾਨੀ ਸੀ ਜਾਂ ਮੇਰੇ ਖਿਆਲ ਨਾਲ ਅਫਗਾਨੀ ਸੀ ਅਸੀਂ ਤਿੰਨ ਮੁੰਡੇ ਸਾਂ ਤੇ ਏਜੰਟ ਨੇ ਉਹ ਤੀਸਰੇ ਮੁੰਡੇ ਦਾ ਵੀ ਦੱਸਿਆ ਸੀ ਕਿ ਇਹਨੂੰ ਆਪਣੇ ਨਾਲ ਰੱਖਣਾ ਇਹ ਕੱਲਾ ਇਹਨੂੰ ਨੀ ਛੱਡਣਾ ਹੈ ਚਲੋ ਠੀਕ ਹੈ ਅਸੀਂ ਨੀ ਛੱਡਦੇ ਉਹਦਾ ਮੈਂ ਉਹਨੇ ਬਾਜ਼ੂ ਮੇਰਾ ਇੱਥੋਂ ਫੜਿਆ ਸੀ ਤੇ ਜਾਣਦੇ ਹਾਂ ਕਈ ਜਗ੍ਹਾ ਤੇ ਐਸੀਆਂ ਜਿੱਥੇ ਜ਼ਿਆਦਾ ਮਤਲਬ ਬਰਫ਼ ਕੱਚੀ ਹੁੰਦੀ ਸੀ ਨਾ ਪੈਰ ਵਿੱਚ ਜਾਣਾ ਤੇ ਮੈਂ ਬਲਾਂਗੇ ਖਾਂਦਿਆਂ ਡਿੱਗਣਾ ਉਹ ਵਿਚਾਰੇ ਨੇ ਉਹਨੇ ਵੀ ਨਾਲ ਮੇਰੇ ਡਿੱਗਣਾ ਅੱਛਾ ਬਸ ਉਹ ਵੀ ਡਿੱਗਦਾ ਸੀ ਨਾਲ ਮੈਨੂੰ ਵੀ ਸੁੱਟ ਦਿੰਦਾ ਸੀ ਤੇ ਬਾਰਡਰ ਦੇ ਉੱਤੇ ਨਾ ਇਸ ਤਰ੍ਹਾਂ ਉਹ ਸੜਕ ਜਿਵੇਂ ਨੀ ਪਿਆ ਬਣਿਆ ਹੁੰਦਾ ਉੱਤੇ ਫੌਜੀਆਂ ਦੀਆਂ ਨਾ ਚੌਕੀਆਂ ਬਣੀਆਂ ਸਨ ਬਾਰਡਰ ਦੇ ਉੱਤੇ ਹਾਂ ਥੋੜੇ ਥੋੜੇ ਵਕਫੇ ਤੇ ਕੋਈ 2 ਕਿਲੋਮੀਟਰ ਦੇ ਇੱਕ ਚੌਕੀ 2 ਕਿਲੋਮੀਟਰ ਦੇ ਇੱਕ ਲੈਟ ਸ਼ਰਟ ਕੋਈ ਨੀ ਸੀ ਬਲਣ ਦੀ ਉਹਨਾਂ ਲਾਈਟਾਂ ਬੰਦ ਕੀਤੀਆਂ ਸਨ ਤੇ ਉਹ ਨਾ ਸਾਨੂੰ ਨੀ ਸੀ ਪਤਾ ਇਹ ਚੌਕੀ ਹੈ ਨਾ ਹੀ ਸਾਨੂੰ ਉਹਨੇ ਡੰਕਰ ਨੇ ਦੱਸਿਆ ਵੀ ਨੀ ਸੀ ਕਿ ਇਹ ਚੌਕੀ ਹੈ ਤੇ ਅਸੀਂ ਜਿਸ ਤਰ੍ਹਾਂ ਹੀ ਅੰਜ ਉੱਤੇ ਗਏ ਹਾਂ ਮੈਨੂੰ ਅਸੀਂ ਉੱਤੇ ਡੰਕਰ ਨਾ ਉਹ ਕੋਈ ਸੋਟੀ ਲੈ ਕੇ ਫਿਰਨ ਦਿਆ ਜਿਵੇਂ ਪਿੰਡਾਂ ਦਾ ਪਤਾ ਡੇਰਿਆਂ ਦੇ ਡੰਡਾ ਲੈ ਕੇ ਤੇ ਫਿਰਨ ਦੇ ਹੁੰਦੇ ਨੇ ਇੰਜ ਮੈਂ ਕਿ ਡੰਡਾ ਲੈ ਕੇ ਤੇ ਫਿਰਨ ਦਿਆ ਕੋਈ ਡੰਕਰ ਉੱਤੇ ਅੱਗੇ ਦਾ ਰਸਤਾ ਵੇਖਣ ਦਿਆ ਅਸੀਂ ਆਪਣੇ ਨਾ ਬਿਲਕੁਲ ਸਹੀ ਮਸਤੀ ਚ ਜਾਣਦੇ ਹਾਂ ਤੇ ਜਿਸ ਤਰ੍ਹਾਂ ਹੀ ਉੱਤੇ ਗਿਆ ਵਾ ਨਾ ਤੇ ਉਹ ਫੌਜੀ ਸੀ ਉਹਨੇ ਜਦੋਂ ਗਨ ਸਿੱਧੀ ਕੀਤੀ ਨਾ ਗਨ ਬੁਲਟ ਮਾਰਿਆ ਮੈਂ ਮੇਰੇ ਇੱਕ ਦਫਾ ਨਾ ਜਿਸ ਤਰ੍ਹਾਂ ਬੰਦਾ ਆਉਂਦਾ ਨਾ ਮੇਰੇ ਜਿਸਮ ਕੰਬ ਗਿਆ ਉੱਥੇ ਅਫਜ਼ਰਾਂ ਦੀ ਵੀਡੀਓ ਯਾਦ ਆਈ ਕਿ ਨਹੀਂ ਕਿ ਅਫਜ਼ਰਾਂ ਦਾ ਸੀ ਫੜ ਲੈਂਦੇ ਉੱਤੇ ਸਿਰਫ ਆਪਣੀ ਜਾਨ ਦੀ ਸੀ ਹੋਰ ਕੋਈ ਚੀਜ਼ ਨਜ਼ਰ ਆਈ ਹੈ ਨਾ ਮੇਰੇ ਨਾਲ ਦੇ ਮੈਨੂੰ ਨਜ਼ਰ ਆਏ ਨੇ ਨਾ ਹੀ ਕੋਈ ਐਸਾ ਚੱਕਰ ਨਹੀਂ ਬਿਲਡਰ ਜੋਨ ਜਿਹੜਾ ਨਾ ਉਹ ਫਿਰ ਵੀ ਇਸ ਚੀਜ਼ ਨੂੰ ਪਹਿਲਾਂ ਜਾਣਦਾ ਸੀ ਹੁੰਦਾ ਕਿ ਇਹ ਫੌਜੀ ਜਿਹੜੇ ਨਾ ਮਗਰ ਨੀ ਦੌੜਦੇ ਹੈ ਅੱਛਾ ਤੇ ਮੈਨੂੰ ਇਹ ਸੀ ਜਿਹੜਾ ਇਹਨੇ ਗਨ ਬੁਲਟ ਮਾਰ ਲਿਆ ਨਾ ਇਹਨੇ ਹਾਂ ਫੈਰ ਵੀ ਮਾਰ ਦੇਵੇ ਤੇ ਉਹਨਾਂ ਦਾ ਕੋਈ ਪਤਾ ਨਹੀਂ ਸੀ ਮਾਰ ਵੀ ਸਕਦੇ ਸਨ ਇਰਾਨੀ ਸੀ ਇਰਾਨੀ ਸੀ ਅਸੀਂ ਨਾ ਵਾਪਸ ਦੌੜੇ ਹਾਂ ਤੇ ਵਿੱਚ ਔਰਤਾਂ ਇੰਜ ਡਿੱਗਦੀਆਂ ਸਨ ਜਿਵੇਂ ਕੋਈ ਨਾ ਫੁੱਟਬਾਲ ਨੀ ਡਿੱਗਦਾ ਇੰਜ ਡਿੱਗਦੇ ਸਨ ਬਰਫ਼ ਦੇ ਉੱਤੇ ਤੇ ਮਤਲਬ ਦੌੜ ਗਏ ਆ ਬਿਲਡਰ ਜੋਨ ਵੀ ਬਾਅਦ ਵਿੱਚ ਦੌੜਿਆ ਉਹ ਜਿਹੜਾ ਅਫਗਾਨੀ ਸੀ ਨਾਲ ਉਹ ਵੀ ਦੌੜ ਗਿਆ ਵਾਮ ਸਾਰੀ ਫਿਰ ਵਾਪਸ ਆ ਗਈ ਹੈ ਤੇ ਇੱਕ ਜਿਹੜਾ ਨਾ ਅਫਗਾਨੀ ਸੀ ਇੱਕ ਨਾਲ ਉਹਨਾਂ ਦੇ ਫੈਮਿਲੀ ਸੀ ਬੱਚਾ ਸੀ ਤੇ ਇੱਕ ਬੱਚਾ ਤੇ ਮਤਲਬ ਉਹਦੀ ਬੀਵੀ ਸੀ ਤੇ ਤਿੰਨ ਜਣੇ ਸਨ ਉਹ ਬੀਵੀ ਦੀ ਵਜ੍ਹਾ ਤੋਂ ਨਹੀਂ ਦੌੜ ਸਕਿਆ ਉਹ ਫੜਿਆ ਗਿਆ ਉਹਨਾਂ ਨੇ ਉਹਦੇ ਮਾਰ ਮਾਰ ਕੇ ਨਾ ਇਹ ਚੀਜ਼ਾਂ ਜਿਹੜੀਆਂ ਨੇ ਇਹ ਫਟ ਗਈਆਂ ਸਨ ਤੇ ਵਾਪਸ ਆਏ ਨੇ ਤੇ ਉਹ ਫੌਜੀ ਕਿੰਨੇ ਸਨ ਫੌਜੀ ਕੱਲਾ ਹੀ ਸੀ ਉਹਨੇ ਕੱਲੇ ਨੇ ਫੜ ਕੇ ਕੁੱਟ ਛੇੜੇ ਸਾਰੇ ਉਦੋਂ ਵਾਮ ਡਰੀ ਹੁੰਦੀ ਹੈ ਮਤਲਬ ਉਹ ਹੱਥੀ ਕੱਲਾ ਆਇਆ ਨਾ ਇੱਕ ਅਫਗਾਨੀ ਹੱਥੀ ਉਹਦੇ ਹੱਥ ਵਿੱਚ ਆਇਆ ਤੇ ਉਹਨੇ ਉਹਨੂੰ ਘਸੂਨੇ ਮਾਰੇ ਨੇ ਜਾਂ ਪਤਾ ਨੀ ਉਹ ਗਨ ਦੇ ਬੱਟ ਮਾਰੇ ਨੇ ਕੋਈ ਚੀਜ਼ ਉਹਦੇ ਮਾਰੀ ਤੇ ਉਹ ਜ਼ਖਮੀ ਹੋ ਗਿਆ ਤੇ ਵਾਪਸ ਉਹ ਸੇਫ ਵਿੱਚ ਫਿਰ ਤੁਰ ਗਏ ਹਾਂ
सारे दौड़ के नाले जो डंकर सन ना चार पांच जने हो गए उन्होंने सारे कठिया करके फिर लिया गया मार के ना निकल जा इशारे ना दफा आ जा अच्छा। आ गया वापस ते बेगम जड़ी आंदी मैं नहीं जाना हुण ते मतलब।